ਮਾਰੂ ਸੋਲਹੇ ਮਾਰੂ ਮਹੱਲਾ ਪੰਜਵਾ ਸੋਲਹੇ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਗੁਰ ਗੋਪਾਲ ਗੁਰ ਗੋਵਿੰਦਾ ਗੁਰ ਦਇਆਲ ਸਦਾ ਬਖਸਿੰਦਾ ਗੁਰ ਸਾਸਤ ਸਿਮਰਤ ਖਟ ਕਰਮਾ ਗੁਰ ਪਵਿੱਤਰ ਅਸਥਾਨਾ ਹੈ ਗੁਰ ਸਿਮਰਤ ਸਭ ਕਿਲ ਵਿਖ ਨਸ ਹੈ ਗੁਰ ਸਿਮਰਤ ਜਮ ਸੰਗ ਨ ਫਸ ਹੈ ਗੁਰ ਸਿਮਰਤ ਮਨ ਨਿਰਮਲ ਹੋਵੈ ਗੁਰ ਕਾਟੇ ਅਪਮਾਨਾ ਹੈ ਗੁਰ ਕਾ ਸੇਵਕ ਨਰਕ ਨ ਜਾਏ ਗੁਰ ਕਾ ਸੇਵਕ ਪਾਰ ਬ੍ਰਹਮ ਧਿਆਏ ਗੁਰ ਕਾ ਸੇਵਕ ਸਾਧ ਸੰਗ ਪਾਏ ਗੁਰ ਕਰਦਾ ਨਿਤ ਜੀਅ ਦਾਨਾ ਹੈ ਗੁਰਦੁਆਰੈ ਹਰ ਕੀਰਤਨ ਸੁਣੀਐ ਸਤਿਗੁਰ ਭੇਟ ਹਰ ਜਸ ਮੁਖ ਭਣੀਐ ਕਲ ਕਲੇਸ਼ ਮਿਟਾਏ ਸਤਿਗੁਰ ਹਰ ਦਰਗਹਿ ਦੇਵੈ ਮਾਨਾ ਹੈ ਅਗਮ ਅਗੋਚਰ ਗੁਰੂ ਦੇਖਾਇਆ ਭੂਲਾ ਮਾਰਗ ਸਤਿਗੁਰ ਪਾਇਆ ਗੁਰ ਸੇਵਕ ਕਉ ਬਿਘਨ ਨ ਭਗਤੀ ਹਰ ਪੂਰ ਦ੍ਰਿੜਾਇਆ ਗਿਆਨਾ ਹੈ ਗੁਰ ਦ੍ਰਿਸ਼ਟਾਇਆ ਸਭਨੀ ਠਾਈ ਜਲ ਥਲ ਪੂਰ ਰਹਿਆ ਗੋਸਾਈ ਊਚ ਊਨ ਸਭ ਏਕ ਸਮਾਨਾ ਮਨ ਲਾਗਾ ਸਹਿਜ ਧਿਆਨਾ ਹੈ ਗੁਰ ਮਿਲਿਆ ਸਭ ਤ੍ਰਿਸ਼ਨ ਬੁਝਾਈ ਗੁਰ ਮਿਲਿਆ ਨਹਿ ਜੋ ਹੈ ਮਾਈ ਸਤ ਸੰਤੋਖ ਦੀਆ ਗੁਰ ਪੂਰੈ ਨਾਮ ਅੰਮ੍ਰਿਤ ਪੀ ਪਾਨਾ ਹੈ ਗੁਰ ਕੀ ਬਾਣੀ ਸਭ ਮਾਹੇ ਸਮਾਣੀ ਆਪ ਸੁਣੀ ਤੈ ਆਪ ਵਖਾਣੀ ਜਿਨ ਜਿਨ ਜਪੀ ਤੇਈ ਸਭ ਨਿਸਤਰੇ ਤਿਨ ਪਾਇਆ ਨਿਹਚਲ ਥਾਨਾ ਹੈ ਸਤਿਗੁਰ ਕੀ ਮਹਿਮਾ ਸਤਿਗੁਰ ਜਾਣੈ ਜੋ ਕਿਛ ਕਰੇ ਸੋ ਆਪਣ ਭਾਣੈ ਸਾਧੂ ਧੂਰ ਜਚ ਹੈ ਜਨ ਤੇਰੇ ਨਾਨਕ ਸਦ ਕੁਰਬਾਨਾ ਹੈ ਮਾਰੂ ਸੋਲਹੇ ਮਹੱਲਾ ਪੰਜਵਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਆਦਿ ਨਿਰੰਜਨ ਪ੍ਰਭ ਨਿਰੰਕਾਰਾ ਸਭ ਮਹਿ ਵਰਤੈ ਆਪ ਨਿਰਾਰਾ ਵਰਨ ਜਾਤ ਚਿਹਨ ਨਹੀਂ ਕੋਈ ਸਭ ਹੁਕਮੇ ਸ੍ਰਿਸ਼ਟ ਉਪਾਏ ਦਾਨ ਲਖ ਚੌਰਾਸੀ ਜੋਨ ਸਵਾਏ ਮਾਣਸ ਕਉ ਪ੍ਰਭ ਦੀ ਵਡਿਆਈ ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁਖ ਪਾਏ ਦਾਨ ਕੀਤਾ ਹੋਵੈ ਤਿਸ ਕਿਆ ਕਹੀਐ ਗੁਰਮੁਖ ਨਾਮ ਪਦਾਰਥ ਲਹੀਐ ਜਿਸ ਆਪ ਭੁਲਾਏ ਸੋਈ ਭੂਲੈ ਜੋ ਬੂਝੈ ਤਿਸ ਹੈ ਬੁਝਾਏ ਦਾਨ ਸੋ ਜਿਸ ਆਪ ਭੁਲਾਏ ਸੋਈ ਭੂਲੈ ਸੋ ਬੂਝੈ ਜਿਸ ਹੈ ਬੁਝਾਏ ਦਾਨ ਹਰਖ ਸੋਗ ਕਾ ਨਗਰ ਇਹੋ ਕੀਆ ਸੇ ਉਬਰੇ ਜੋ ਸਤਿਗੁਰ ਸਰਣੀਆ ਤ੍ਰਿਹਾ ਗੁਣਾ ਤੇ ਰਹਿ ਨਿਰਾਰਾ ਜੋ ਗੁਰਮੁਖ ਸੋ ਗੁਰਮੁਖ ਸੋਭਾ ਪਾਏ ਦਾਨ ਤ੍ਰਿਹਾ ਗੁਣਾ ਤੇ ਰਹਿ ਨਿਰਾਰਾ ਸੋ ਗੁਰਮੁਖ ਸੋਭਾ ਪਾਏ ਦਾਨ ਅਨਕ ਕਰਮ ਕੀਏ ਬਹੁ ਤੇਰੇ ਜੋ ਕੀਜੈ ਸੋ ਬੰਧਨ ਪੈਰੇ ਕੁਰੁਤਾ ਬੀਜ ਬੀਜੇ ਨਹੀਂ ਜੰਮੈ ਸਭ ਲਾਹ ਮੂਲ ਗਵਾਏ ਦਾਨ ਕੁਰੁਤਾ ਬੀਜ ਬੀਜੇ ਨਹੀਂ ਜੰਮੈ ਪਾਠ ਇਉਂ ਆਪ ਜੀ ਨੇ ਸਰਵਣ ਕੀਤਾ ਹੈ ਇਵੇਂ ਹੀ ਉਚਾਰਨ ਕਰਨਾ ਕੁਰਤਾ ਨਹੀਂ ਕਰਨਾ ਕੁਰੁਤਾ ਖੋਟੀ ਰੁੱਤ ਦਾ ਉਲਟੀ ਰੁੱਤ ਦਾ ਬੀਜਿਆ ਬੀਜ ਨਹੀਂ ਜੰਮਦਾ ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਆਨ ਰੁੱਤੀ ਆਨ ਬੋਈਐ ਫਲ ਨਾ ਫੁੱਲੈ ਤਾਹੇ ਇਸ ਕਰਕੇ ਕੁਰੁਤਾ ਪਾਠ ਕਰਨਾ ਕੁਰੁਤਾ ਬੀਜ ਬੀਜੇ ਨਹੀਂ ਜੰਮੈ ਅਨਕ ਕਰਮ ਕੀਏ ਬਹੁ ਤੇਰੇ ਜੋ ਕੀਜੈ ਸੋ ਬੰਧਨ ਪੈਰੇ ਕੁਰੁਤਾ ਬੀਜ ਬੀਜੇ ਨਹੀਂ ਜੰਮੈ ਸਭ ਲਾਹ ਮੂਲ ਗਵਾਏ ਦਾਨ ਕਲਯੁਗ ਮਹਿ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾ ਆਪ ਤਰੈ ਸਗਲੇ ਕੁਲ ਤਾਰੇ ਹਰ ਦਰਗਹਿ ਪਤ ਸਿਉ ਜਾਏ ਦਾਨ
ਖੰਡ ਪਤਾਲ ਦੀਪ ਸਭ ਲੋਆ ਸਭ ਕਾਲੈ ਵਸ ਆਪ ਪ੍ਰਭ ਕੀਆ ਨਿਹਚਲ ਏਕ ਆਪ ਅਬਿਨਾਸੀ ਸੋ ਨਿਹਚਲ ਜੋ ਤਿਸਹਿ ਧਿਆਇ ਦਾਨ ਹਰ ਕਾ ਸੇਵਕ ਸੋ ਹਰ ਜੇਹਾ ਭੇਦ ਨ ਜਾਣਹ ਮਾਨਸ ਦੇਹਾ ਜਿਉ ਜਲ ਤਰੰਗ ਉਠਹਿ ਬਹੁ ਭਾਤੀ ਫਿਰ ਸਲਲੈ ਸਲਲ ਸਮਾਏ ਦਾਨ ਇੱਕ ਜਾਚਕ ਮੰਗੈ ਦਾਨ ਦੁਆਰੈ ਜਾ ਪ੍ਰਭ ਭਾਵੈ ਤਾਂ ਕਿਰਪਾ ਧਾਰੈ ਦੇਹੋ ਦਰਸ ਜਿਤ ਮਨ ਤ੍ਰਿਪਤਾਸੈ ਹਰ ਕੀਰਤਨ ਮਨ ਠਹਿਰਾਏ ਦਾਨ ਰੂੜੋ ਠਾਕੁਰ ਕਿਤੈ ਵਸ ਨ ਆਵੈ ਹਰ ਸੋ ਕਿਛ ਕਰੇ ਜੇ ਹਰ ਕਿਆ ਸੰਤਾ ਭਾਵੈ ਕੀਤਾ ਲੋੜ ਨ ਸੋਈ ਕਰਾਏ ਨ ਫਿਰ ਦਰ ਫੇਰ ਨ ਕੋਈ ਪਾਏ ਦਾਨ ਜਿੱਥੈ ਔ ਘਟ ਆਏ ਬਨਤ ਹੈ ਪ੍ਰਾਣੀ ਤਿੱਥੈ ਹਰ ਧਿਆਈਐ ਸਾਰਿੰਗ ਪਾਣੀ ਜਿੱਥੈ ਪੁੱਤਰ ਕਲਤਰ ਨ ਬੇਲੀ ਕੋਈ ਤਿੱਥੈ ਹਰ ਆਪ ਛਡਾਏ ਦਾਨ ਵੱਡਾ ਸਾਹਿਬ ਅਗਮ ਅਥਾਹ ਕਿਉ ਮਿਲੀਐ ਪ੍ਰਭ ਵੇ ਪਰਵਾਹ ਕਾਟ ਸਿਲਕ ਜਿਸ ਮਾਰਗ ਪਾਏ ਸੋ ਵਿੱਚ ਸੰਗਤ ਵਾਸਾ ਪਾਏ ਦਾਨ ਹੁਕਮ ਬੂਝੈ ਸੋ ਸੇਵਕ ਕਹੀਐ ਬੁਰਾ ਭਲਾ ਦੋਏ ਸਮਸਰ ਸਹੀਐ ਹਉ ਮੈਂ ਜਾਏ ਤਾਂ ਏਕੋ ਬੂਝੈ ਸੋ ਗੁਰਮੁਖ ਸਹਿਜ ਸਮਾਏ ਦਾਨ ਹਰ ਕੇ ਭਗਤ ਸਦਾ ਸੁਖ ਵਾਸੀ ਬਾਲ ਸੁਭਾਏ ਅਤੀਤ ਉਦਾਸੀ ਅਨਕ ਰੰਗ ਕਰਹਿ ਬਹੁ ਭਾਤੀ ਜਿਉ ਪਿਤਾ ਪੂਤ ਲਾਡਾਏ ਦਾਨ ਅਗਮ ਅਗੋਚਰ ਕੀਮਤ ਨਹੀਂ ਪਾਈ ਤਾਂ ਮਿਲੀਐ ਜਾ ਲਏ ਮਿਲਾਈ ਗੁਰਮੁਖ ਪ੍ਰਗਟ ਭਇਆ ਤਿਨ ਜਨ ਕਾ ਜਿਨ ਧੁਰ ਮਸਤਕ ਲੇਖ ਲਿਖਾਏ ਦਾਨ ਤੂੰ ਆਪੇ ਕਰਤਾ ਕਾਰਣ ਕਰਣਾ ਸ੍ਰਿਸ਼ਟਿ ਉਪਾਏ ਧਰੀ ਸਭ ਧਰਣਾ ਜਨ ਨਾਨਕ ਸਰਣ ਪਇਆ ਹਰ ਦੁਆਰੈ ਹਰ ਭਾਵੈ ਲਾਜ ਰਖਾਏ ਦਾਨ ਮਾਰੂ ਸੋਲਹੇ ਮਹੱਲਾ ਪੰਜਵਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਜੋ ਦੀਸੈ ਸੋ ਏਕੋ ਤੂੰ ਹੈ ਬਾਣੀ ਤੇਰੀ ਸ੍ਰਵਣ ਸੁਣੀਐ ਦੂਜੀ ਅਵਰ ਨ ਜਪ ਸਕਾਈ ਸਗਲ ਤੁਮਾਰੀ ਧਾਰਣਾ ਆਪ ਚਿਤਾਰੇ ਆਪਣਾ ਕੀਆ ਆਪੇ ਆਪ ਆਪ ਪ੍ਰਭ ਥੀਆ ਆਪ ਉਪਾਏ ਰਚਿਓ ਨ ਪਸਾਰਾ ਆਪੇ ਘਟ ਘਟ ਸਾਰਣਾ ਇੱਕ ਉਪਾਏ ਵੱਡ ਦਰਬਾਰੀ ਇੱਕ ਉਦਾਸੀ ਇੱਕ ਘਰ ਬਾਰੀ ਇੱਕ ਭੁੱਖੇ ਇੱਕ ਤ੍ਰਿਪਤ ਅਘਾਏ ਸਭ ਸਹਿ ਤੇਰਾ ਪਾਰਣਾ ਆਪੇ ਸਤ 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 ਸਾਚਾ ਓਤ ਪੋਤ ਭਗਤਨ ਸੰਗ ਰਾਚਾ ਆਪੇ ਗੁਪਤ ਆਪੇ ਹੈ ਪ੍ਰਗਟ ਆਪਣਾ ਆਪ ਪਸਾਰਣਾ ਸਦਾ ਸਦਾ ਸਦ ਹੋਵਣ ਹਾਰਾ ਊਚਾ ਅਗਮ ਅਥਾਹ ਅਪਾਰਾ ਊਣੇ ਭਰੇ ਭਰੇ ਪਰ ਊਣੇ ਇਹ ਚਲਤ ਸੁਆਮੀ ਕੇ ਕਾਰਣਾ ਮੁਖ ਸਾਲਾਹੀ ਸੱਚੇ ਸਾਹਾ ਨੈਣੀ ਪੇਖਾ ਅਗਮ ਅਥਾਹਾ ਕਰਨੀ ਸੁਣ ਸੁਣ ਮਨ ਤਨ ਹਰਿਆ ਮੇਰੇ ਸਾਹਿਬ ਸਗਲ ਉਧਾਰਣਾ ਕਰ ਕਰ ਵੇਖਹਿ ਕੀਤਾ ਆਪਣਾ ਜੀ ਅਜੰਤ ਸੋਈ ਹੈ ਜਪਣਾ ਆਪਣੀ ਕੁਦਰਤ ਆਪੇ ਜਾਣੈ ਨਦਰੀ ਨਦਰ ਨਿਹਾਲਣਾ ਸੰਤ ਸਭਾ ਜਹਿ ਬੈਸ ਹੈ ਪ੍ਰਭ ਪਾਸੇ ਆਨੰਦ ਮੰਗਲ ਹਰ ਚਲਤ ਤਮਾਸੇ ਗੁਣ ਗਾਵ ਹੈ ਅਨਹਦ ਧੁਨ ਬਾਣੀ ਤਹਿ ਨਾਨਕ ਦਾਸ ਚਿਤਾਰਣਾ ਆਵਣ ਜਾਣਾ ਸਭ ਚਲਤ ਤੁਮਾਰਾ ਕਰ ਕਰ ਦੇਖੈ ਖੇਲ ਅਪਾਰਾ ਆਪ ਉਪਾਏ ਉਪਾਵਣ ਹਾਰਾ ਆਪਣਾ ਕੀਆ ਪਾਲਣਾ
ਸੁਣ ਸੁਣ ਜੀਵਾ ਸੋਏ ਤੁਮਾਰੀ, ਸਦਾ ਸਦਾ ਜਾਈ ਬਲਿਹਾਰੀ, ਦੁਇ ਕਰ ਜੋੜ ਸਿਮਰਉ ਦਿਨ ਰਾਤੀ, ਮੇਰੇ ਸੁਆਮੀ ਅਗਮ ਅਪਾਰਣਾ। ਆਪ ਉਪਾਏ ਉਪਾਵਣ ਹਾਰਾ, ਆਪਣਾ ਕੀਆ ਪਾਲਣਾ। ਪਾਲਣਾ ਇਉਂ ਜ਼ਿਆਦਾ ਭਾਈ ਆਪਾਂ ਲੰਬੇਰਾ ਨਹੀਂ ਕਰਨਾ। ਆਪ ਉਪਾਏ ਉਪਾਵਣ ਹਾਰਾ, ਆਪਣਾ ਕੀਆ ਪਾਲਣਾ। ਆਪ ਹੀ ਪੈਦਾ ਕਰਨ ਵਾਲਾ ਹੈ ਉਹ ਪਰਮਾਤਮਾ, ਅਤੇ ਆਪਣੇ ਕੀਤਿਆਂ ਨੂੰ ਆਪ ਹੀ ਪਾਲਣ ਵਾਲਾ ਵੀ ਹੈ। ਆਵਣ ਜਾਣਾ ਸਭ ਚਲਤ ਤੁਮਾਰਾ, ਕਰ ਕਰ ਦੇਖੈ ਖੇਲ ਅਪਾਰਾ। ਆਪ ਉਪਾਏ ਉਪਾਵਣ ਹਾਰਾ, ਆਪਣਾ ਕੀਆ ਪਾਲਣਾ। ਸੁਣ ਸੁਣ ਜੀਵਾ ਸੋਏ ਤੁਮਾਰੀ, ਸਦਾ ਸਦਾ ਜਾਈ ਬਲਿਹਾਰੀ, ਦੁਇ ਕਰ ਜੋੜ ਸਿਮਰਉ ਦਿਨ ਰਾਤੀ, ਮੇਰੇ ਸੁਆਮੀ ਅਗਮ ਅਪਾਰਣਾ। ਤੁਝ ਬਿਨ ਦੂਜੇ ਕਿਸ ਸਾਲਾਹੀ, ਏਕੋ ਇੱਕ ਤੁਧ ਬਿਨ ਧੱਦੇ ਨਾਲ ਤੁਧ ਬਿਨ ਤੁਧ ਬਿਨ ਦੂਜੇ ਕਿਸ ਸਾਲਾਹੀ, ਏਕੋ ਏਕ ਜਪੀ ਮਨ ਮਾਹੀ। ਹੁਕਮ ਬੂਝ ਜਨ ਭਏ ਨਿਹਾਲਾ, ਇਹ ਭਗਤਾਂ ਕੀ ਘਾਲਣਾ। ਗੁਰ ਉਪਦੇਸ਼ ਜਪੀਐ ਮਨ ਸਾਚਾ, ਗੁਰ ਉਪਦੇਸ਼ ਰਾਮ ਰੰਗ ਰਾਚਾ। ਗੁਰ ਉਪਦੇਸ਼ ਟੁੱਟ ਹੈ ਸਭ ਬੰਧਨ, ਇਹੋ ਭਰਮ ਮੋਹ ਪਰ ਜਾਲਣਾ। ਜਹ ਰਾਖੈ ਸੋਈ ਸੁਖ ਥਾਨਾ, ਸਹਿਜੇ ਹੋਏ ਸੋਈ ਭਲ ਮਾਨਾ। ਬਿਨਸੇ ਬੈਰ ਨਾਹੀ ਕੋ ਬੈਰੀ, ਸਭ ਏਕੋ ਹੈ ਭਾਲਣਾ। ਡਰ ਚੁੱਕੇ ਬਿਨਸੇ ਅੰਧਿਆਰੇ, ਪ੍ਰਗਟ ਭਏ ਪ੍ਰਭ ਪੁਰਖ ਨਿਰਾਰੇ। ਆਪ ਛਡਾਏ ਆਪ ਛੋੜ ਪਏ ਸਰਣਾਈ, ਜਿਸ ਕਾ ਸਾ ਤਿਸ ਘਾਲਣਾ। ਐਸਾ ਕੋ ਵਡਭਾਗੀ ਆਇਆ, ਐਸਾ ਕੋ ਵਡਭਾਗੀ ਆਇਆ, ਆਠ ਪਹਿਰ ਜਿਨ ਖਸਮ ਧਿਆਇਆ। ਤਿਸ ਜਨ ਕੈ ਸੰਗ ਤਰੈ ਸਭ ਕੋਈ, ਸੋ ਪਰਵਾਰ ਸਧਾਰਣਾ। ਇਹ ਬਖਸੀਸ ਖਸਮ ਤੇ ਪਾਵਾ, ਆਠ ਪਹਿਰ ਕਰ ਜੋੜ ਧਿਆਵਾ। ਨਾਮ ਜਪੀ ਨਾਮ ਸਹਿਜ ਸਮਾਵਾ, ਨਾਮ ਨਾਨਕ ਮਿਲੈ ਉਚਾਰਣਾ। ਮਾਰੂ ਮਹੱਲਾ ਪੰਜਵਾ, ਸੂਰਤ ਦੇਖ ਨਾ ਭੂਲ ਗਵਾਰਾ। ਮਿਥਨ ਮੋਹਾਰਾ ਝੂਠ ਪਸਾਰਾ, ਜਗ ਮਹਿ ਕੋਈ ਰਹਿਣ ਨਾ ਪਾਏ, ਨਿਹਚਲ ਏਕ ਨਾਰਾਇਣਾ। ਗੁਰ ਪੂਰੇ ਕੀ ਪਾਉ ਸਰਣਾਈ, ਮੋਹ ਸੋਗ ਸਭ ਭਰਮ ਮਿਟਾਈ। ਏਕੋ ਮੰਤਰ ਦਿਰੜਾਏ ਔਖਦ, ਸੱਚ ਨਾਮ ਰਿਦ ਗਾਇਣਾ। ਜਿਸ ਨਾਮੈ ਕਉ ਤਰਸ ਹੈ ਬਹੁ ਦੇਵਾ, ਸਗਲ ਭਗਤ ਜਾ ਕੀ ਕਰਦੇ ਸੇਵਾ। ਅਨਾਥਾ ਨਾਥ ਦੀਨ ਦੁਖ ਭੰਜਨ, ਸੋ ਗੁਰ ਪੂਰੇ ਤੇ ਪਾਇਣਾ। ਹੋਰ ਦੁਆਰਾ ਕੋਏ ਨਾ ਸੂਜੈ, ਤ੍ਰਿਭਵਨ ਧਾਵੈ ਤਾਂ ਕਿਛੂ ਨਾ ਬੂਝੈ। ਸਤਿਗੁਰ ਸਾਹ ਭੰਡਾਰ ਨਾਮ ਜਿਸ, ਇਹੋ ਰਤਨ ਤਿਸੈ ਤੇ ਪਾਇਣਾ। ਜਾ ਕੀ ਧੂਰ ਕਰੇ ਪੁਨੀਤਾ, ਸੁਰ ਨਰ ਦੇਵ ਨਾ ਪਾਵਹਿ ਮੀਤਾ। ਸਤਿਗੁਰ ਸਤ ਪੁਰਖ ਸਤਿਗੁਰ ਪਰਮੇਸ਼ਰ, ਜਿਸ ਭੇਟਤ ਪਾਰ ਪਰਾਇਣਾ। ਪਾਰ ਜਾਤ ਲੋੜ ਹੈ ਮਨ ਪਿਆਰੇ, ਕਾਮ ਧੇਨ ਸੋਹੀ ਦਰਬਾਰੇ। ਤ੍ਰਿਪਤ ਸੰਤੋਖ ਸੇਵਾ ਗੁਰ ਪੂਰੇ, ਨਾਮ ਕਮਾਏ ਰਸਾਇਣਾ। ਗੁਰ ਕੈ ਸ਼ਬਦ ਮਰਹਿ ਪੰਚ ਧਾਤੂ, ਭੈ ਪਾਰ ਬ੍ਰਹਮ ਹੋਵਹਿ ਨਿਰਮਲਾ ਤੂ। ਪਾਰਸ ਜਬ ਭੇਟੈ ਗੁਰ ਪੂਰਾ, ਤਾਂ ਪਾਰਸ ਪਰਸ ਦਿਖਾਇਣਾ। ਕਈ ਬੈਕੁੰਠ ਨਾਹੀ ਲਵੈ ਲਾਗੇ, ਮੁਕਤ ਬਪੁੜੀ ਭੀ ਗਿਆਨੀ ਤਿਆਗੇ। ਏਕੰਕਾਰ ਸਤਿਗੁਰ ਤੇ ਪਾਈਐ, ਹਉ ਬਲ ਬਲ ਗੁਰ ਦਰਸਾਇਣਾ।
ਗੁਰ ਕੀ ਸੇਵ ਨਾ ਜਾਣੈ ਕੋਈ, ਗੁਰ ਪਾਰ ਬ੍ਰਹਮ ਅਗੋਚਰ ਸੋਈ, ਜਿਸਨੋ ਲਾਇ ਲਏ ਸੋ ਸੇਵਕ, ਜਿਸ ਵਡ ਭਾਗ ਮਥਾਇਣਾ। ਗੁਰ ਕੀ ਮਹਿਮਾ ਵੇਦ ਨਾ ਜਾਣ ਹੈ, ਤੁਛ ਮਾਤ ਸੁਣ ਸੁਣ ਵਖਾਣ ਹੈ, ਪਾਰ ਬ੍ਰਹਮ ਅਪਰੰਪਰ ਸਤਿਗੁਰ, ਜਿਸ ਸਿਮਰਤ ਮਨ ਸੀਤ ਲਾਇਣਾ। ਜਾ ਕੀ ਸੋਏ ਸੁਣੀ ਮਨ ਜੀਵੈ, ਹਿਰਦੈ ਵਸੈ ਤਾਂ ਠੰਡਾ ਥੀਵੈ, ਗੁਰਮੁਖ ਹੋ ਆਲਾਏ ਤਾਂ ਸੋਭਾ ਪਾਏ, ਤਿਸ ਜਮ ਕੈ ਪੰਥ ਨਾ ਪਾਏਣਾ। ਸੰਤਨ ਕੀ ਸਰਣਾਈ ਪੜਿਆ, ਜੀਉ ਪ੍ਰਾਣ ਧਨ ਆਗੈ ਧਰਿਆ, ਸੇਵਾ ਸੁਰਤ ਨ ਜਾਣਾ ਕਾਈ, ਤੁਮ ਕਰੋ ਦਇਆ ਕਿਰਮਾਇਣਾ। ਨਿਰਗੁਣ ਕਉ ਸੰਗ ਲੇ ਹੋਰ ਲਾਏ, ਕਰ ਕਿਰਪਾ ਮੋਹ ਟਹਿਲੈ ਲਾਏ, ਪੱਖਾ ਫੇਰਾਉ ਪੀਸਾਉ ਸੰਤ ਆਗੈ, ਸੰਤ ਚਰਨ ਧੋਏ ਸੁਖ ਪਾਏਣਾ। ਬਹੁਤ ਦੁਆਰੈ ਭ੍ਰਮ ਭ੍ਰਮ ਆਇਆ, ਤੁਮਰੀ ਕਿਰਪਾ ਤੇ ਤੁਮ ਸਰਣ ਆਇਆ, ਸਦਾ ਸਦਾ ਸੰਤ ਹੈ ਸੰਗ ਰੱਖਹੁ, ਇਹੋ ਨਾਮਦਾਨ ਦੇਵਾਇਣਾ। ਭਏ ਕਿਰਪਾਲ ਗੁਸਾਈ ਮੇਰੇ, ਦਰਸਨ ਪਾਇਆ ਸਤਿਗੁਰ ਪੂਰੇ, ਸੁਖ ਸਹਿਜ ਸਦਾ ਆਨੰਦਾ, ਨਾਨਕ ਦਾਸ ਦਸਾਇਣਾ। ਸਾਧ ਸੰਗਤ ਜੀ, ਸਤਿਗੁਰਾਂ ਦੀ ਸੋਲਹੇ ਬਾਣੀ ਚੱਲ ਰਹੀ ਹੈ। ਪਹਿਲਾਂ ਵੀ ਆਪ ਜੀ ਨੂੰ ਬੇਨਤੀ ਕੀਤੀ, ਅੱਜ ਆਰੰਭਤਾ ਵੇਲੇ ਵੀ ਬੇਨਤੀ ਕੀਤੀ ਸੀ। ਸੋਲਹੇ ਤੋਂ ਭਾਵ ਹੈ ਸੋਲ੍ਹਾਂ ਸੋਲ੍ਹਾਂ ਪਦਾਂ ਵਾਲੇ ਸ਼ਬਦ, ਪਰ ਇਹ ਸਤਿਗੁਰੂ ਜੀ ਦੀ ਆਪਣੀ ਸੁਤੰਤਰ ਮੌਜ ਹੈ। ਸੋਲ੍ਹਾਂ ਪਦਾਂ ਵਾਲੇ ਇਹ ਸ਼ਬਦ ਚੱਲਦਿਆਂ ਕਿਤੇ ਕਿਤੇ ਸਤਿਗੁਰਾਂ ਨੇ 15 ਪਦ ਵੀ ਰੱਖੇ ਨੇ ਔਰ 17 ਪਦ ਵੀ ਆਉਂਦੇ ਨੇ, ਜੋ 1075 ਅੰਗ 'ਤੇ ਸਤਿਗੁਰਾਂ ਦਾ ਸ਼ਬਦ ਆਇਆ। ਸਿਰਲੇਖ ਇੱਥੇ ਵੀ ਸੋਲਹੇ ਆਇਆ ਹੈ ਔਰ ਇੱਥੇ ਪਦਿਆਂ ਦੀ ਗਿਣਤੀ 9 ਹੈ। ਅੱਗੇ 1082 'ਤੇ ਅਚੁੱਤ ਪਾਰ ਬ੍ਰਹਮ ਪਰਮੇਸ਼ਰ ਸਵਾਮੀ ਸ਼ਬਦ ਆਰੰਭ ਹੋਵੇਗਾ, ਉਸ ਦੇ ਸਤਿਗੁਰੂ ਜੀ ਨੇ 21 ਪਦੇ ਰੱਖੇ ਨੇ। ਇਹ ਸਤਿਗੁਰੂ ਗਰੀਬ ਨਿਵਾਸ ਜੀ ਦਾ ਆਪਣਾ ਰਹੱਸ ਹੈ। ਗੁਰਬਾਣੀ ਬੇਨਿਜਮੀ ਔਰ ਬੇਅਸੂਲੀ ਵੀ ਨਹੀਂ, ਅਤੇ ਗੁਰਬਾਣੀ ਕਿਸੇ ਰਿਸ਼ੀ ਮੁਨੀ ਦੇ ਬਣਾਏ ਹੋਏ ਅਸੂਲ ਦੀ ਪਰਤੰਤਰ ਵੀ ਨਹੀਂ, ਅਧੀਨ ਵੀ ਨਹੀਂ। ਇਹ ਦੋਨੋਂ ਹੀ ਪੱਖ ਸਤਿਗੁਰੂ ਜੀ ਨੇ ਗੁਰਬਾਣੀ ਵਿੱਚ ਰੱਖਣੇ ਨੇ। ਬੜੀ ਤਰਤੀਬ ਵਿੱਚ, ਛੰਦਾਬੰਦੀ ਵਿੱਚ ਗੁਰਬਾਣੀ ਸਤਿਗੁਰਾਂ ਨੇ ਉਚਾਰਨ ਕੀਤੀ। ਪਿੰਗਲ ਦੇ ਜੋ ਨਿਯਮ ਹਨ ਕਾਵਿ ਰਚਨਾ ਦੇ, ਉਹ ਨਿਯਮ ਪੂਰੇ ਵੀ ਉਤਰਦੇ ਨੇ, ਪਰ ਨਾਲ ਹੀ ਸਤਿਗੁਰਾਂ ਇਹ ਵੀ ਦਰਸਾਇਆ ਕਿ ਇਹਨਾਂ ਨਿਯਮਾਂ ਤੋਂ ਬਾਣੀ ਆਜ਼ਾਦ ਵੀ ਹੈ, ਕਿਉਂਕਿ ਵਾਹ ਵਾਹ ਬਾਣੀ ਨਿਰੰਕਾਰ ਹੈ ਅਤੇ ਸਜੀਵੜ ਅਵਰਨਾ ਕੋਏ। ਪਿੰਗਲ ਨਾਮ ਦਾ ਇੱਕ ਰਿਸ਼ੀ ਹੋਇਆ ਜਿਸਨੇ ਪਿੰਗਲ ਸ਼ਾਸਤਰ ਲਿਖਿਆ, ਜਿਸ ਵਿੱਚ ਕਾਵਿ ਰਚਨਾ ਦੇ ਨਿਯਮ ਹਨ, ਉਹਦੇ ਅਨੁਸਾਰ ਹੀ ਕਾਵਿ ਰਚਨਾ ਕੀਤੀ ਜਾਂਦੀ ਹੈ। ਗੁਰਬਾਣੀ ਵਿੱਚੋਂ ਸਾਨੂੰ ਵਿਆਕਰਨ ਦੇ ਅਸੂਲਾਂ ਦੇ ਵੀ ਦਰਸ਼ਨ ਹੁੰਦੇ ਨੇ, ਪਰ ਵਿਆਕਰਨ ਦੀ ਕੈਦ ਵਿੱਚ ਵੀ ਨਹੀਂ, ਆਜ਼ਾਦ ਵੀ ਹੈ ਗੁਰੂ ਕੀ ਬਾਣੀ। ਇਹ ਦੋਨੋਂ ਹੀ ਪੱਖ ਸਤਿਗੁਰੂ ਗਰੀਬ ਨਿਵਾਸ ਜੀ ਨੇ ਰੱਖੇ ਹਨ। ਸੋਲਹੇ, ਜਿੱਥੇ 16-16 ਛੰਦਾਂ ਵਾਲੇ ਪਦ ਦਾ ਨਾਮ ਹੈ, ਉੱਥੇ ਸੋਲਹੇ ਤੋਂ ਭਾਵ ਸੋ ਲਹੇ, ਜਿਨ੍ਹਾਂ ਸ਼ਬਦਾਂ ਦੀ ਕਮਾਈ ਕਰਕੇ ਸੋ ਤਿਸ ਪਰਮਾਤਮਾ ਨੂੰ ਲਹੇ ਪ੍ਰਾਪਤ ਕਰ ਲਈਦਾ, ਲਹੇ ਲੱਖ ਲਈਦਾ ਹੈ, ਜਾਣ ਲਈਦਾ ਹੈ। ਇਹ ਵੀ ਅੰਤਰੀਵ ਅਰਥ ਮਹਾਂਪੁਰਖਾਂ ਨੇ ਕੀਤੇ ਨੇ, ਸੋ ਇਉਂ ਸ਼ੰਕਾ ਨਹੀਂ ਕਰਨਾ ਕਿ ਗਿਣਤੀ ਵੱਧ ਘੱਟ ਕਿਉਂ ਹੈ। ਜਿਵੇਂ ਅਸ਼ਟਪਦੀਆਂ ਦੇ ਸ਼ਬਦ ਆਉਂਦੇ ਨੇ, ਅਸ਼ਟਪਦੀਆਂ ਵਿੱਚ ਥਾਵਾਂ ਥਾਵਾਂ 'ਤੇ ਅਨੇਕਾਂ ਸ਼ਬਦ ਐਸੇ ਵੀ ਹਨ ਜਿਨ੍ਹਾਂ ਦੇ ਪਦੇ 8-8 ਤੋਂ ਵੱਧ ਜਾਂਦੇ ਨੇ। ਸੋਰਠ ਰਾਗ ਵਿੱਚ ਸ਼ਬਦ ਹੈ ਅਸ਼ਟਪਦੀਆਂ ਦੇ ਵਿੱਚ, ਸਭ ਜਗ ਜਿਨਾ ਹੈ ਉਪਾਇਆ ਭਾਈ ਕਰਨ ਕਾਰਨ ਸਮਰੱਥ, ਉਸ ਸ਼ਬਦ ਦੇ 9 ਪਦ ਸਤਿਗੁਰੂ ਗਰੀਬ ਨਿਵਾਸ ਜੀ ਨੇ ਰੱਖੇ ਨੇ। ਸਿਰਲੇਖ ਅਸ਼ਟਪਦੀਆਂ ਹੀ ਹੈ, ਸੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਆਪਣੀ ਸੁਤੰਤਰ ਮੌਜ ਹੈ। ਇਹ ਗੋਹਜ ਭੇਦ ਵੀ ਸਤਿਗੁਰੂ ਜੀ ਆਪ ਹੀ ਜਾਣਦੇ ਹਨ,
ਸਮਝ ਆਉਣ ਗੋਚਰੀ ਬਾਤ ਇੰਨੀ ਹੈ ਕਿ ਸਤਿਗੁਰਾਂ ਨੇ ਬਾਣੀ ਨੂੰ ਅਸੂਲ ਵਿੱਚ ਵੀ ਰੱਖਿਆ ਹੈ ਅਤੇ ਆਜ਼ਾਦ ਵੀ ਸੁਤੰਤਰ ਵੀ ਰੱਖਿਆ ਹੋਇਆ ਹੈ। ਸੋ ਇਹ ਮਨ ਅੰਦਰ ਸ਼ੰਕਾ ਨਹੀਂ ਕਰਨਾ ਕਿ ਛੰਦ ਵੱਧ ਘੱਟ ਕਿਉਂ ਨੇ, ਇਹ ਗੁਰੂ ਕੀ ਆਪਣੀ ਮਰਜ਼ੀ ਹੈ, ਆਪਣੀ ਮੌਜ ਹੈ। ਹਾਂਜੀ, ਮਾਰੂ ਸੋਲਹੇ ਮਹੱਲਾ ਪੰਜਵਾ, ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਸਿਮਰੈ ਧਰਤੀ ਅਰ ਆਕਾਸਾ, ਸਿਮਰਹਿ ਚੰਦ ਸੂਰਜ ਗੁਣ ਤਾਸਾ, ਪੌਣ ਪਾਣੀ ਬੈ ਸੰਤਰ ਸਿਮਰਹਿ, ਸਿਮਰੈ ਸਗਲ ਉਪਾਰ ਜਾਨਾ, ਸਿਮਰਹਿ ਖੰਡ ਦੀਪ ਸਭ ਲੋਆ, ਸਿਮਰਹਿ ਪਾਤਾਲ ਪੁਰੀਆ ਸਚ ਸੋਆ, ਸਿਮਰਹਿ ਖਾਣੀ ਸਿਮਰਹਿ ਬਾਣੀ, ਸਿਮਰਹਿ ਸਗਲੇ ਹਰ ਜਾਨਾ, ਸਿਮਰਹਿ ਬ੍ਰਹਮੇ ਵਿਸ਼ਨ ਮਹੇਸਾ, ਸਿਮਰਹਿ ਦੇਵ ਤੇ ਕੋੜ ਤੇ ਤੀਸਾ, ਸਿਮਰਹਿ ਜਖ ਦੈਤ ਸਭ ਸਿਮਰਹਿ, ਗਣਤ ਅਗਣਤ ਨ ਜਾਈ ਜਸ ਗਾਨਾ। ਸਿਮਰਹਿ ਜਖ, ਇਹ ਜੋ ਖੱਖੇ ਦੇ ਹੇਠਾਂ ਆਪਾਂ ਲੀਕ ਦੇ ਦਰਸ਼ਨ ਕਰ ਰਹੇ ਹਾਂ, ਇਹ ਜੱਜੇ ਤੇ ਭਾਰਾ ਕਰਨ ਦਾ ਨਿਸ਼ਾਨ ਹੈ। ਜਖ ਜੱਛ ਇੱਕ ਦੇਵਤਿਆਂ ਦੀ ਜਾਤੀ ਮੰਨੀ ਜਾਂਦੀ ਹੈ, ਜੱਤ ਵਾਲੇ ਇਹ ਮੰਨੇ ਜਾਂਦੇ ਨੇ ਜੋ ਸਵਰਗਾਂ ਵਿੱਚ ਵੱਖਰੀ ਵੱਖਰੀ ਕਿਸਮ ਦੇ ਦੇਵਤੇ ਨੇ, ਉਹਨਾਂ ਵਿੱਚੋਂ ਇਹ ਜੱਛ ਵੀ ਮੰਨੇ ਜਾਂਦੇ ਨੇ। ਸੋ ਇਸ ਕਰਕੇ ਸਤਿਗੁਰਾਂ ਨੇ ਇਹ ਸਾਨੂੰ ਨਿਸ਼ਾਨ ਦਿੱਤਾ ਕਿ ਜੱਖ ਪੋਲਾ ਨਾ ਬੋਲੀਏ, ਜੱਖ ਇਉਂ ਇਸ ਦਾ ਉਚਾਰਨ ਹੋਵੇਗਾ ਜੀ। ਸਿਮਰਹਿ ਬ੍ਰਹਮੇ ਵਿਸ਼ਨ ਮਹੇਸਾ, ਸਿਮਰਹਿ ਦੇਵ ਤੇ ਕੋੜ ਤੇ ਤੀਸਾ, ਸਿਮਰਹਿ ਜਖ ਦੈਤ ਸਭ ਸਿਮਰਹਿ, ਅਗਣਤ ਨ ਜਾਈ ਜਸ ਗਾਨਾ, ਸਿਮਰਹਿ ਪਸ ਪੰਖੀ ਸਭ ਭੂਤਾ, ਸਿਮਰਹਿ ਬਨ ਪਰਬਤ ਔ ਧੂਤਾ, ਲਤਾ ਬੱਲੀ ਸਾਖ ਸਭ ਸਿਮਰਹਿ, ਰਵ ਰਹਿਆ ਸੁਆਮੀ ਸਭ ਮਨਾ। ਜਿਵੇਂ ਪੰਗਤੀ ਦਾ ਪਾਠ ਆਪ ਜੀ ਨੇ ਭਾਈ ਸਾਹਿਬ ਜੀ ਪਾਸੋਂ ਸੁਣਿਆ ਹੈ, ਲਤਾ ਬੱਲੀ ਸਾਖ ਸਭ ਸਿਮਰਹਿ, ਲਤਾ ਪੋਲਾ ਬੋਲਣਾ ਹੈ। ਜੋ ਕਮਜ਼ੋਰ ਜਿਹੀਆਂ ਵੇਲਾਂ ਧਰਤੀ ਉੱਪਰ ਲਿਟੀਆਂ ਰਹਿੰਦੀਆਂ ਨੇ ਉਹਨਾਂ ਨੂੰ ਲਤਾ ਕਿਹਾ ਜਾਂਦਾ ਹੈ। ਅਤੇ ਜਿਵੇਂ ਆਪਾਂ ਕੋਈ ਸਬਜ਼ੀ ਦੀਆਂ ਜਾਂ ਕੋਈ ਹੋਰ ਚੀਜ਼ਾਂ ਦਰਖਤਾਂ ਦੇ ਆਸਰੇ ਚੜ੍ਹਾਉਂਦੇ ਹਾਂ, ਉਹਨਾਂ ਦਾ ਤਣਾ ਕੁਝ ਮੋਟਾ ਹੁੰਦਾ ਹੈ ਧਰਤੀ 'ਤੇ ਵਿਛੀਆਂ ਵੇਲਾਂ ਨਾਲੋਂ, ਉਹਨਾਂ ਨੂੰ ਵੱਲਾਂ ਕਿਹਾ ਜਾਂਦਾ ਹੈ। ਸੋ ਲਤਾ ਬੱਲੀ, ਲਤਾ ਧਰਤੀ 'ਤੇ ਵਿਛਣ ਵਾਲੀਆਂ ਵੇਲਾਂ, ਅਤੇ ਬੱਲੀ ਉਹ ਜਿਹੜੀਆਂ ਦਰਖਤਾਂ ਆਸਰੇ ਚੜ੍ਹਨ ਵਾਲੀਆਂ ਵੱਲਾਂ ਹਨ, ਉਹ ਵੱਲਾਂ ਕਰਕੇ ਇੱਥੇ ਬੱਲੀ ਪਾਠ ਹੈ। ਇਹ ਖਿਆਲ ਰੱਖਣਾ, ਲਤਾ ਬੱਲੀ ਸਾਖ ਸਭ ਸਿਮਰਹਿ। ਸਿਮਰਹਿ ਥੂਲ ਸੂਖਮ ਸਭ ਜਨਤਾ, ਸਿਮਰਹਿ ਸਿੱਧ ਸਾਧਿਕ ਹਰ ਮੰਤਾ, ਗੁਪਤ ਪ੍ਰਗਟ ਸਿਮਰਹਿ ਪ੍ਰਭ ਮੇਰੇ, ਸਗਲ ਭਵਨ ਕਾ ਪ੍ਰਭ ਧਨਾ, ਸਿਮਰਹਿ ਨਰ ਨਾਰੀ ਆਸਰਮਾ, ਸਿਮਰਹਿ ਜਾਤ ਜੋਤ ਸਭ ਵਰਨਾ, ਸਿਮਰਹਿ ਗੁਣੀ ਚਤੁਰ ਸਭ ਬੇਤੇ, ਸਿਮਰਹਿ ਰੈਣੀ ਅਰ ਦਿਨਾ, ਸਿਮਰਹਿ ਘੜੀ ਮੂਰਤ ਪਲ ਨਿਮਕਾ, ਸਿਮਰਹਿ ਕਾਲ ਅਕਾਲ ਸੁਚ ਸੋਚਾ, ਸਿਮਰਹਿ ਸਾਉਣ ਸ਼ਾਸਤਰ ਸੰਯੋਗਾ, ਅਲਖ ਨ ਲਖੀਐ ਇੱਕ ਖਿਨਾ, ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ, ਕਰ ਕਿਰਪਾ ਜਿਸ ਭਗਤੀ ਲਾਵਹ, ਜਨਮ ਪਦਾਰਥ ਸੋ ਜਿੰਨਾ, ਸਗਲ ਘਟਾ ਕੇ ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ, ਕਰ ਕਿਰਪਾ ਜਿਸ ਭਗਤੀ ਲਾਵਹ, ਜਨਮ ਪਦਾਰਥ ਸੋ ਜਿੰਨਾ, ਜਾ ਕੈ ਮਨ ਬੂਠਾ ਪ੍ਰਭ ਅਪਨਾ, ਪੂਰੇ ਕਰਮ ਗੁਰ ਕਾ ਜਪ ਜਪਨਾ, ਸਰਬ ਨਿਰੰਤਰ ਸੋ ਪ੍ਰਭ ਜਾਤਾ, ਬਹੁੜ ਨਾ ਜੋਨੀ ਭਰਮ ਰੁਨਾ, ਗੁਰ ਕਾ ਸ਼ਬਦ ਵਸੈ ਮਨ ਜਾ ਕੈ, ਦੁਖ ਦਰਦ ਭ੍ਰਮਤਾ ਕਾ ਭਾਗੈ, ਸੁਖ ਸਹਿਜ ਆਨੰਦ ਨਾਮ ਰਸ, ਅਨਹਦ ਬਾਣੀ ਸਹਿਜ ਧੁਨਾ,
ਸੋ ਧਨਵੰਤਾ ਜਿਨ ਪ੍ਰਭ ਧਿਆਇਆ, ਸੋ ਪਤਵੰਤਾ ਜਿਨ ਸਾਧ ਸੰਗ ਪਾਇਆ, ਪਾਰ ਬ੍ਰਹਮ ਜਾ ਕੈ ਮਨ ਬੂਠਾ, ਸੋ ਪੂਰ ਕਰਮਾ ਨਾ ਛਿਨਾ। ਜਲ ਥਲ ਮਹੀਅਲ ਸੁਆਮੀ ਸੋਈ, ਅਵਰ ਨ ਕਹੀਐ ਦੂਜਾ ਕੋਈ, ਗੁਰ ਗਿਆਨ ਅੰਜਨ ਕਾਟਿਓ ਭ੍ਰਮ ਸਗਲਾ, ਅਵਰ ਨ ਦੀਸੈ ਏਕ ਬਿਨਾ। ਊਚੇ ਤੇ ਊਚਾ ਦਰਬਾਰਾ, ਕਹਿਣ ਨ ਜਾਈ ਅੰਤ ਨ ਪਾਰਾ, ਗਹਿਰ ਗੰਭੀਰ ਅਥਾਹ ਸੁਆਮੀ, ਅਤੁਲ ਨ ਜਾਈ ਕਿਆ ਮਿਨਾ। ਤੂੰ ਕਰਤਾ ਤੇਰਾ ਸਭ ਕੀਆ, ਤੁਝ ਬਿਨ ਅਵਰ ਨ ਕੋਈ ਬੀਆ, ਆਦ ਮੱਧ ਅੰਤ ਪ੍ਰਭ ਤੂੰ ਹੈ, ਸਗਲ ਪਸਾਰਾ ਤੁਮ ਤਨਾ। ਜਮ ਦੂਤ ਤਿਸ ਨਿਕਟ ਨ ਆਵੈ, ਸਾਧ ਸੰਗ ਹਰ ਕੀਰਤਨ ਗਾਵੈ, ਸਗਲ ਮਨੋਰਥ ਤਾ ਕੇ ਪੂਰਨ, ਜੋ ਸ਼੍ਰਵਣੀ ਪ੍ਰਭ ਕਾ ਜਸ ਸੁਨਾ। ਤੂੰ ਸਭਨਾ ਕਾ ਸਭ ਕੋ ਤੇਰਾ, ਸਾਚੇ ਸਾਹਿਬ ਗਹਿਰ ਗੰਭੀਰਾ, ਕਹੋ ਨਾਨਕ ਸੇਈ ਜਨ ਉਤਮ, ਜੋ ਭਾਵ ਹੈ ਸੁਆਮੀ ਤੁਮ ਮਨਾ। ਮਾਰੂ ਮਹੱਲਾ ਪੰਜਵਾ, ਪ੍ਰਭ ਸਮਰਥ ਸਰਬ ਸੁਖ ਦਾਨਾ, ਸਿਮਰਉ ਨਾਮ ਹੋਹ ਮਿਹਰਵਾਨਾ। ਹਰ ਦਾਤਾ ਜੀ ਜੰਤ ਭੇਖਾਰੀ, ਜਨ ਬਾਂਛੈ ਜਾ ਚੰਗਨਾ। ਮਾਗਉ ਜਨ ਧੂਰ ਪਰਮ ਗਤ ਪਾਵਉ, ਜਨਮ ਜਨਮ ਕੀ ਮੈਲ ਮਿਟਾਵਉ, ਦੀਰਘ ਰੋਗ ਮਿਟਹੈ ਹਰ ਔਖਧ, ਹਰ ਨਿਰਮਲ ਰਾਪੈ ਮੰਗਨਾ। ਸ਼੍ਰਵਣੀ ਸੁਣਾਓ ਬਿਮਲ ਜਸ ਸੁਆਮੀ, ਏਕਾ ਓਟ ਤਜਾਓ ਬਿਖ ਕਾਮੀ, ਏਕਾ ਓਟ ਤਜਾਓ ਬਿਖ ਕਾਮੀ। ਸ਼੍ਰਵਣੀ ਸੁਣਾਓ ਬਿਮਲ ਜਸ ਸੁਆਮੀ, ਏਕਾ ਓਟ ਤਜਾਓ ਬਿਖ ਕਾਮੀ। ਨਿਵ ਨਿਵ ਪਾਏ ਲਗਾਓ ਦਾਸ ਤੇਰੇ, ਕਰ ਸੁਕ੍ਰਿਤ ਨਾਹੀ ਸੰਗਨਾ। ਰਸਨਾ ਗੁਣ ਗਾਵੈ ਹਰ ਤੇਰੇ, ਮਿਟਹਿਕ ਮਾਤੇ ਅਵਗੁਣ ਮੇਰੇ, ਸਿਮਰ ਸਿਮਰ ਸੁਆਮੀ ਮਨ ਜੀਵੈ, ਪੰਚ ਦੂਤ ਤਜ ਤੰਗਨਾ। ਚਰਨ ਕਮਲ ਜਪ ਬੋਹਿਤ ਚਰੀਐ, ਸੰਤ ਸੰਗ ਮਿਲ ਸਾਗਰ ਤਰੀਐ, ਅਰਚਾ ਬੰਦਨ ਹਰ ਸਮਤ ਨਿਵਾਸੀ, ਬਾਹੁੜ ਜੋਨ ਨਾ ਨੰਗਨਾ। ਦਾਸ ਦਾਸਨ ਕੋ ਕਰ ਲੇ ਹੋ ਗੋਪਾਲਾ, ਕ੍ਰਿਪਾ ਨਿਧਾਨ ਦੀਨ ਦਇਆਲਾ, ਸਖਾ ਸਹਾਈ ਪੂਰਨ ਪਰਮੇਸ਼ਵਰ, ਮਿਲ ਕਦੇ ਨ ਹੋਵੀ ਭੰਗਨਾ। ਮਨ ਤਨ ਅਰਪ ਧਰੀ ਹਰ ਆਗੈ, ਜਨਮ ਜਨਮ ਕਾ ਸੋਇਆ ਜਾਗੈ, ਜਿਸ ਕਾ ਸਾ ਸੋਈ ਪ੍ਰਤਪਾਲਕ, ਹੱਥ ਤਿਆਗੀ ਹਉ ਮੈਂ ਹੰਤਨਾ। ਜਲ ਥਲ ਪੂਰਨ ਅੰਤਰ ਜਾਮੀ, ਘਟ ਘਟ ਰਵਿਆ ਅਛਲ ਸੁਆਮੀ, ਭਰਮ ਪ੍ਰੀਤ ਖੋਈ ਗੁਰ ਪੂਰੈ, ਏਕ ਰਵਿਆ ਸਰਬੰਗਨ। ਜਾਤ ਕਾਤ ਪੇਖੋ ਪ੍ਰਭ ਸੁਖ ਸਾਗਰ, ਹਰ ਤੋਟ ਭੰਡਾਰ ਨਾਹੀ ਰਤਨਾਗਰ। ਅਗਹ ਅਗਾਹ ਕਿਛ ਮਿਤ ਨਹੀਂ ਪਾਈਐ, ਸੋ ਬੂਝੈ ਜਿਸ ਕਿਰ ਪੰਗਨਾ। ਛਾਤੀ ਸੀਤਲ ਮਨ ਤਨ ਠੰਡਾ, ਜਨਮ ਮਰਨ ਕੀ ਮਿਟਵੀ ਡੰਝਾ, ਕਰ ਗਹਿ ਕਾਢ ਲੀਏ ਪ੍ਰਭ ਅਪੁਨਾ, ਅਮਿਉ ਧਾਰ ਦ੍ਰਿਸ਼ਟੰਗਨ। ਏਕੋ ਏਕ ਰਵਿਆ ਸਭ ਠਾਈ, ਤਿਸ ਬਿਨ ਦੂਜਾ ਕੋਈ ਨਾਹੀ, ਆਦ ਮੱਧ ਅੰਤ ਪ੍ਰਭ ਰਵਿਆ, ਤ੍ਰਿਸ਼ਨ ਬੁਝੀ ਪਰਮੰਗਨਾ। ਗੁਰ ਪਰਮੇਸ਼ਰ ਗੁਰ ਗੋਬਿੰਦ, ਗੁਰ ਕਰਤਾ ਗੁਰ ਸਦ ਬਖਸੰਦ, ਗੁਰ ਜਪ ਜਾਪ ਜਪਤ ਫਲ ਪਾਇਆ, ਗਿਆਨ ਦੀਪਕ ਸੰਤ ਸੰਗਨਾ। ਜੋ ਪੇਖਾ ਸੋ ਸਭ ਕਿਛ ਸੁਆਮੀ, ਜੋ ਸੁਣਨਾ ਸੋ ਪ੍ਰਭ ਕੀ ਬਾਣੀ, ਜੋ ਕੀਨੋ ਸੋ ਤੁਮਹਿ ਕਰਾਇਓ, ਸਰਣ ਸਹਾਈ ਸੰਤ ਹੈ ਤਨਾ।
जाचक जाचै तुम्हें आराधय, पतत पावन पूरन प्रभ साधय। एको दान सर्व गुण निद, सर्व सुख गुण निद, आन मंगण निह किंचना। जाचक जाचै तुम्हें आराधय, पतत पावन पूरन प्रभ साधय। एको दान सर्व सुख गुण निद, आन मंगण निह किंचना। काया पात्र प्रभ करणै हारा, लगी लाग संत संगारा। निर्मल सोय बणी हर बाणी, मन नाम मजीठै रंगना। सोल है कला संपूरन फलिया, अनत कला होय ठाकुर चढ़िया। आनंद विनोद हर नाम सुख नानक, अमृत रास हर पुंचना।